ਮੇਰੇ ਵੀਰ ਜਿਹੜੇ ਘੋੜੇ ਲੈ ਕੇ ਆਏ ਆ, ਤੁਹਾਡਾ ਦਿਲੋਂ ਧੰਨਵਾਦ। ਮੈਂ ਤੈਨੂੰ ਇੰਨਾ ਦੱਸਣਾ ਚਾਹੁੰਦਾ, ਮੈਨੂੰ ਵੀ ਬਹੁਤ ਵੱਡਾ ਸ਼ੌਂਕ ਹੈ ਘੋੜੇ ਰੱਖਣ ਦਾ। ਤੇ ਤੁਸੀਂ ਜਾਣਦੇ ਹੋ ਆਪਣੀ ਸਰਕਾਰ ਦੇ ਨਾਲ ਆਪਾਂ ਪਸ਼ੂ ਮੇਲੇ ਕਰਾਏ ਸੀ, ਪਸ਼ੂ ਧਨ ਵਧਿਆ ਸੀ ਪੰਜਾਬ ਵਿੱਚ, ਐਂਡ ਬੜਾ ਲੋਕਾਂ ਵਿੱਚ ਚਾਅ ਬਣਿਆ, ਜਿਹਦੇ ਕਰਕੇ ਲੋਕਾਂ ਨੇ ਬੜੇ ਵਧੀਆ ਘੋੜੇ ਤੇ ਜਾਨਵਰ ਇੱਥੇ ਲਿਆਉਣ ਲੱਗ ਗਏ। ਪਰ ਅਫਸੋਸ ਇਸ ਗੱਲ ਦਾ, ਆਪਣੀ ਸਰਕਾਰ ਜਾਣ ਦੇ ਬਾਅਦ ਕਾਂਗਰਸੀਆਂ ਨੇ ਪਸ਼ੂ ਮੇਲੇ ਬੰਦ ਕਰ ਦਿੱਤੇ, ਕੰਪੀਟੀਸ਼ਨ ਬੰਦ ਕਰ ਦਿੱਤੀ, ਝਾੜੂ ਵਾਲਿਆਂ ਨੇ ਤਾਂ ਕੁਛ ਕੀਤਾ ਹੀ ਨਹੀਂ। ਤੇ ਮੈਂ ਘੋੜਿਆਂ ਨੂੰ ਦੱਸਣਾ ਚਾਹੁੰਦਾ, ਆਪਣੀ ਸਰਕਾਰ ਬਣ ਜੇ ਆਪਾਂ ਪੰਜਾਬ ਵਿੱਚ ਮਾਰਵਾੜੀ ਘੋੜਿਆਂ ਦੀ ਰੇਸ ਕਲੱਬ ਬਣਾਵਾਂਗੇ, ਜਿੱਥੇ ਆਪਾਂ 1 ਕਰੋੜ ਰੁਪਇਆ ਨਾਮ ਰੱਖਾਂਗੇ ਜਿਹੜਾ ਘੋੜਾ 1 ਨੰਬਰ ਤੇ ਆਇਆ ਕਰੂਗਾ। ਜਿਵੇਂ ਕਬੱਡੀ ਕਰੋੜਾਂ ਦੀ ਬਣਾ ਦੀ, ਉਵੇਂ ਹਰ ਹਫ਼ਤੇ ਘੋੜਿਆਂ ਦੀਆਂ ਰੇਸਾਂ ਹੋਇਆ ਕਰਨਗੀਆਂ, ਦੂਜੀਆਂ ਵੀ ਜਾਨਵਰਾਂ ਦੀਆਂ ਰੇਸਾਂ ਹੋਇਆ ਕਰਨਗੀਆਂ। ਮੈਂ ਚਾਹੁੰਦਾ ਕਿ ਆਪਣੇ ਪੰਜਾਬੀਆਂ ਦੇ ਖੂਨ ਵਿੱਚ ਪਸ਼ੂ ਧਨ ਪਾਲਣ ਦਾ ਬਹੁਤ ਵੱਡਾ ਚਾਅ ਹੈ, ਤੇ ਇਸ ਕਰਕੇ ਇਸ ਪਸ਼ੂ ਧਨ ਨੂੰ ਆਪਾਂ ਹੋਰ ਵਧਾਵਾਂਗੇ। ਪ੍ਰਮਾਤਮਾ ਮਿਹਰ ਕਰੇ, ਤੁਹਾਡਾ ਆਸ਼ੀਰਵਾਦ ਰਹੇ ਤੇ ਪੰਜਾਬ ਨੂੰ ਬਚਾ ਲਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।